अज हिंदी चादर श्री गुरु तेग बहादुर उन्होंने प्रकाश पुरब के मौके पर इकट्ठे हुए हैं। दो तीन प्रोजेक्ट टूरिज्म रिलेटेड सके, मेरे नाल सलाह की थी। मैं कहा जी मैं जरूर जाऊंगा, मैं आप भी दर्शन करके आऊंगा। जिद 40 साल पहला बने हुए बहादुर अजायब घर उन्हों की रेनोवेशन अपडेट नवीनीकरण जोड़ा वो लगभग 2 करोड़ रुपए न वो किया गया, ताकि साडा जोड़ा विरसा है, साड़ी जी विरासत है, वो लखा लोग इतने आते देख के जा। उस तो बाद प्यारा पार्क के खड़े, इस तो बिना 5-6 प्रोजेक्ट जोड़े होर ने, भाई जैता जी के मेमोरियल भवन बनना है, एक नैचुरल पार्क बन रहा है, कुदरती पार्क, और पार्क के दरख्त ने जिन्ने दरख्तों का नाम श्री गुरु ग्रंथ साहब जी की गुरबाणी से दर्ज है, नैचुरल पार्क कहा जाए। सो इस तो अलावा 4-5 प्रोजेक्ट होर ने, श्री आनंदपुर साहब की जी धरती है उन्होंने होर लोगों सामने बड़े तरीके पेश करिए, क्योंकि यह एरिया इतों माता नैना देवी के दर्शन भी लोग जाते हैं, इतों मनाली के टूरिस्ट भी जाते हैं। असं चाहते हैं कि आनंदपुर साहब रोपड़ का एरिया, चमकौर साहब का एरिया इस तरह का एरिया बन जाए कि जो जाते हुए जा आते हुए दो दिन इतने रुक के जा। गुरु साहब तख्त श्री केसगढ़ साहब का जो रात का जोड़ा जो लाइटा चल जाए ने, एक अलौकिक नज़ारा ही बन जाता है। सो मेरे लिए तो बहुत माण की गल है, मैं तो सोचता हूं जो भी कितने इस धरती पर आने के पता नहीं कितने जे गुरु साहब के पैर टिके होने, ऐसे एरिए गुरु साहब का सारा परिवार, गुरु साहब आप इत्थी खालसे की साजना हुई, किमें परिवार बारे जिन्होंने शीश कटवाए वो कदे नहीं इस दुनिया तो जाणगे, वो सदा ही अमर रहणगे। अज तो 500 साल बाद भी इत्थे इकट्ठ होगा, अज तो 500 साल बाद भी इन्हां कुर्सियां ते कोई होर बैठा होगा, पर अज तो 500 साल बाद भी आही फुहारे चलते होणगे, आही खंडा होगा, आही झंडा होगा, ये हमेशा झूलते रहेंगे। अज जिन्ने भी काम कर रहे हैं परमात्मा तो आशीर्वाद लैके कि पंजाब नूं रंगला पंजाब बनाई, और बनता जा रहा, झलक हौली हौली मिलने लग गई, थोड़ी टाइम लगता हर चीज़ में, पर हौली हौली थोड़ी झलक मिलने लग गई, बिजली के बिल 0 आने लग गए, तो साडा पंजाब का खजाना वो पैसे आने लग गए, वो पैसे असी लोगों से लाने लग गए। आम आदमी क्लीनिक खुल गए, 504 क्लीनिक खुल गए हूँ तक, आम आदमी 21,21,350 बंदे हूँ तक, 23 मार्च 2023 तक, 23 मार्च तक उठे आ गए, आके ठीक हो गया, नहीं तो उही 21,21,000 सरकारी अस्पताल जाते, उत्थे भीड़ा होंदियां, उत्थे इहदा मतलब 21,21,000 सरकारी अस्पताल च नहीं गया, उत्थे डाक्टर ने जिहड़े गए उन्हां नूं चंगी तरह देख लिया, टाइम लग गया। ते नाल सब तो जिहड़ी वड्डी गल है वो ये है कि सानूं इहनां महल्ला क्लीनिकां राहीं सारे पंजाब दा आने वाले 5-6 महीनों च 134 हुण होर तैयार ने ਮਹੱਲਾ ਕਲੀਨਿਕ, ਜਦੋਂ ਤੱਕ 1,500 ਤੋਂ ਉੱਪਰ ਹੋ ਗਏ ਤਾਂ ਸਾਨੂੰ ਸਾਰੇ ਪੰਜਾਬ ਦਾ ਇਹ ਪਤਾ ਲੱਗ ਜੂਗਾ ਕਿ ਪੰਜਾਬ ਦੇ ਵਿੱਚ ਕਿਹੜੀ ਬਿਮਾਰੀ ਜ਼ਿਆਦਾ ਫੈਲਦੀ ਹੈ, ਕਿਹੜੇ ਮਹੱਲਾ ਕਲੀਨਿਕਾਂ 'ਚ, ਕਿਹੜੇ ਇਲਾਕੇ 'ਚ ਹਾਈਪਰ ਟੈਂਸ਼ਨ ਵਾਲੇ ਜ਼ਿਆਦਾ ਕੇਸ ਆਉਂਦੇ ਨੇ, ਸ਼ੂਗਰ ਵਾਲੇ ਜ਼ਿਆਦਾ ਕੇਸ ਆਉਂਦੇ ਨੇ, ਹੈਪੇਟਾਈਟਸ ਸੀ ਵਾਲੇ ਕਿੰਨੇ ਆਉਂਦੇ ਨੇ, ਬੱਚਿਆਂ 'ਚ ਕਿਹੜੀ ਬਿਮਾਰੀ ਫੈਲ ਰਹੀ ਹੈ, ਸਾਨੂੰ ਇਹ ਪਤਾ ਲੱਗ ਜੂਗਾ ਕਿ ਇਸ ਇਲਾਕੇ 'ਚ ਆਹ ਬਿਮਾਰੀ ਜ਼ਿਆਦਾ ਫੈਲ ਰਹੀ ਹੈ। ਪਹਿਲਾਂ ਤਾਂ ਇਹਦੇ ਕਾਰਨ ਲੱਭੋ, ਰਿਸਰਚ ਕਰੋ, ਦੂਜਾ ਇੱਥੇ ਸਪੈਸ਼ਲਿਸਟ ਡਾਕਟਰ ਭੇਜੋ ਜਾਂ ਸਪੈਸ਼ਲਿਸਟ ਹੋਸਪਿਟਲ ਖੋਲੋ ਤਾਂ ਕਿ ਬਿਮਾਰੀ ਤੋਂ ਉੱਪਰ ਉੱਠ ਸਕੇ। ਹੁਣ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਟੈਸਟ ਹੀ ਨਹੀਂ ਕਰਾਉਂਦੇ ਜੀ, ਅਸੀਂ ਟੈਸਟ ਨਹੀਂ ਕਰਾਉਂਦੇ, ਲੋਕ ਟੈਸਟ ਕਰਾਉਣ ਤੋਂ ਡਰਦੇ ਹੈ। ਮੈਂ ਆਪ ਇਸ ਗੱਲ ਦਾ ਗਵਾਹ, ਜਦੋਂ ਮੈਂ MP ਸੀ ਅਸੀਂ ਇੱਕ ਕੈਂਸਰ ਡਿਟੈਕਸ਼ਨ ਵਾਲੀ ਵੈਨ ਲਿਆ, ਜਦੋਂ ਕੋਈ ਕਿਸੇ NGO ਕੋਲ ਸੀ ਵੱਡਾ ਟਰੱਕ ਰਾਜਸਥਾਨ 'ਚ, ਉਹ ਲਿਆਏ ਬੱਸ ਪੂਰੀ, ਉਹਦੇ ਵਿੱਚ ਕੀ ਸੀਗਾ ਕਿ ਉਹ ਕੈਂਸਰ ਦਾ ਪਤਾ ਕਰ ਲੈਂਦੀ ਸੀ,
ਉਹ ਤੋਂ ਬਾਅਦ ਦੋ ਦੋ ਤਿੰਨ ਤਿੰਨ ਦਿਨ ਇੱਕੋ ਪਿੰਡ 'ਚ ਖੜਾ ਦਿੰਦੇ ਸੀ, ਉਹ ਤੋਂ ਬਾਅਦ ਉਹ ਇਲਾਜ ਵੀ ਕਰ ਦਿੰਦੇ ਸੀ ਅਤੇ ਜਾਂ ਫਿਰ ਦਵਾਈਆਂ ਲਿਖ ਦਿੰਦੇ ਸੀ ਵੀ ਆਹ ਦਵਾਈਆਂ ਚਾਹੀਦਾ। ਅਸੀਂ ਜਾ ਕੇ ਪਿੰਡ 'ਚ ਖੜਾ ਦਿੱਤਾ, ਗੁਰਦੁਆਰਾ ਸਾਹਿਬ 'ਚ ਅਨਾਊਂਸਮੈਂਟ ਕਰਕੇ, ਭਾਈ ਕੈਂਸਰ ਨਾਲ ਸੰਬੰਧਿਤ ਕੰਬਾਈਨ ਆਈ ਹੈ, ਜਿਹਨੇ ਚੈੱਕ ਕਰਾਉਣਾ ਉੱਥੇ ਆ ਜਾਓ, ਕੋਈ ਪੈਸਾ ਨਹੀਂ, ਕੋਈ ਬੰਦਾ ਨਹੀਂ ਆਇਆ ਜੀ। ਘੰਟੇ ਬਾਅਦ ਫਿਰ ਅਨਾਊਂਸਮੈਂਟ ਕਰਾਈ, ਕੋਈ ਬੰਦਾ ਨਹੀਂ ਆਇਆ। ਮੈਂ ਵੀ ਚਲਾ ਗਿਆ ਜਦੋਂ, ਮੈਂ ਕਿਹਾ ਵੀ ਕਿੰਨੇ ਪੇਸ਼ੈਂਟ ਆਏ, ਕਹਿੰਦੇ ਕੋਈ ਨਹੀਂ ਆਇਆ। ਮੈਂ ਕਿਹਾ ਵੀ ਅਨਾਊਂਸਮੈਂਟ, ਕਹਿੰਦੇ ਦੋ ਵਾਰੀ ਕਰਤੀ। ਮੈਂ ਕਿਹਾ ਨਹੀਂ ਹੋਈ, ਕਹਿੰਦੇ ਕੀ, ਮੈਂ ਕਿਹਾ ਆਉਂਦੇ ਨਹੀਂ, ਕਹਿੰਦੇ ਕੀ, ਤਾਂ ਤੁਸੀਂ ਕੀ ਕਿਹਾ ਸੀ, ਕਹਿੰਦੇ ਅਸੀਂ ਆ ਕਿਹਾ ਸੀ ਭਾਈ ਕੈਂਸਰ ਚੈੱਕ ਕਰਨੀ ਪੈਣ ਆਈ, ਮੈਨੂੰ ਫਿਰ ਨਹੀਂ ਆਉਂਦੇ। ਕਾਰਨ ਉਹ ਕਹਿੰਦੇ ਜੇ ਨਿਕਲੇ ਆ ਫਿਰ ਕੀ ਕਰਾਂਗੇ, ਦੇਖੋ ਤੁਸੀਂ ਮਜਬੂਰੀ ਦੇਖੋ, ਅਸੀਂ ਐਂ ਫਿਰਦੇ ਹਾਂ, ਜੇ ਨਿਕਲੇ ਆ ਟੈਸਟ 'ਚ ਕੁਛ ਵੀ ਬਿਮਾਰੀ ਨਿਕਲੇ ਫਿਰ ਕੀ ਕਰਾਂਗੇ, ਫਿਰ ਅਸੀਂ ਪਛਤਾਵੇ ਨਾਲ ਛੇਤੀ ਮਰਾਂਗੇ, ਕਿਉਂਕਿ ਉਹ ਇਲਾਜ ਕਰਨ ਨੂੰ ਸਾਡੇ ਕੋਲ ਪੈਸੇ ਨੇ। ਮੈਂ ਕਹਿੰਦਾ ਇੱਦਾਂ ਨਾ ਕਰੋ, ਇਹਦਾ ਨਾਂ ਬਦਲੋ, ਇਹਦਾ ਨਾਮ ਬਦਲੋ, ਮੁਫਤ ਸਰੀਰਕ ਟੈਸਟ ਹੈ, ਤੁਸੀਂ ਸਰੀਰ ਦੇ ਟੈਸਟ ਕਰੋ ਤਾਂ ਆ ਜਾਣਗੇ। ਪਹਿਲੀ ਕੈਂਸਰ ਨਿਕਲੀ ਜਾਂਦੇ ਉਹ ਨਾਂ ਨਹੀਂ ਲੈਣ ਲੈਂਦੇ ਕੈਂਸਰ ਦਾ, ਉਹ ਤਾਂ ਇਹ ਕਹਿੰਦੇ ਨੇ ਵੀ ਉਹ ਬਿਮਾਰੀ ਹੋ ਗਈ ਜਿਹਦਾ ਨਾਂ ਨਹੀਂ ਲੈਣਾ। ਸਹੀ ਹੈ ਨਾ ਜੀ, ਅੱਜ ਵੀ ਅਸੀਂ ਕਹਿੰਦੇ ਹਾਂ ਇਹ। ਸੋ ਅਸੀਂ ਸਿੱਧੇ ਕਹਿੰਦੇ ਹਾਂ ਕੈਂਸਰ ਚੈੱਕ ਕਰਨ ਵਾਲੀ ਬੈਨ ਆਈ ਆ, ਉਹ ਕਹਿੰਦੇ ਜੇ ਨਿਕਲਿਆ ਫਿਰ ਕੀ ਕਰਾਂਗੇ। ਇਹ ਸਾਨੂੰ ਸਾਡਾ ਜਿਹੜਾ ਮਾਇੰਡ ਸੈੱਟ ਬਦਲਣਾ ਪੈਂਦਾ, ਅਸੀਂ ਹੈਲਥ ਦੇ ਮਾਮਲੇ 'ਚ ਪੰਜਾਬ ਨੂੰ ਦੁਬਾਰੇ ਸਿਹਤਮੰਦ ਬਣਾਉਣਾ। ਜਿਹੜੇ ਖੂਨਦਾਨ ਕੈਂਪ ਲੱਗਦੇ ਆ ਬੜਾ, ਉਹ 'ਚ ਹੈਪੇਟਾਈਟਿਸ ਸੀ ਦੇ ਕੇਸ ਆਉਂਦੇ ਆ ਜੀ, ਹੈਪੇਟਾਈਟਿਸ ਸੀ ਦੇ ਡਾਕਟਰ ਬਚਾਉਣਾ ਪੈਂਦਾ ਕੋਈ। ਹੈਪੇਟਾਈਟਿਸ ਸੀ ਤਾਂ ਡਾਕਟਰ ਚੰਨੀ ਬੈਠੇ, ਹੈਪੇਟਾਈਟਿਸ ਸੀ ਤਾਂ ਸਰ ਸਾਇਲੈਂਟ ਕਿਲਰ ਹੈ, ਨਾ ਉਹਦਾ ਕੋਈ ਦਰਦ ਹੁੰਦਾ ਕੁਛ ਨਹੀਂ, ਬਸ ਉਹ ਤੁਹਾਨੂੰ ਅੰਦਰੋਂ ਅੰਦਰ ਖਾਈ ਹੈ, ਇਲਾਜ ਹੈਗਾ ਉਹਦਾ ਅੱਜ ਕੱਲ੍ਹ। ਜੇ ਪਹਿਲਾਂ ਪਤਾ ਲੱਗ ਜੇ ਅਤੇ ਨਾਲ ਦੀ ਨਾਲ ਇਲਾਜ ਹੋ ਜੇ ਤਾਂ ਇਲਾਜ। ਸੋ ਅਸੀਂ ਇਸ ਕਰਕੇ ਮੁਹੱਲਾ ਕਲੀਨਿਕ ਦੇ ਵਿੱਚ ਟੈਸਟ ਰੱਖੇ ਨੇ ਬਲੱਡ ਦੇ, ਤੁਸੀਂ ਬਲੱਡ ਟੈਸਟ ਵੀ ਕਰਾ ਲਓ, ਚੈੱਕ ਕਰਾ ਲਓ, ਜੇ ਕੁਛ ਲੱਗਦਾ ਵੀ ਆ ਗਲਤ ਉਹਨੂੰ ਠੀਕ ਕਰਾਂਗੇ ਆਪਾਂ, ਭੱਜਣਾ ਕਿਉਂ ਆਪਾਂ, ਕਬੂਤਰ ਦੇ ਅੱਖਾਂ ਵਿਚਣ ਤਾਂ ਬਿੱਲੀ ਨਹੀਂ ਭੱਜਦੀ। ਸਮੱਸਿਆ ਜਾਂ ਬਿਮਾਰੀ ਭੱਜਣੀ ਨਹੀਂ ਹੈਗੀ ਆਪਣੇ ਅੱਖਾਂ ਵਿਚਣ ਨਾਲ ਜਾਂ ਚੈੱਕ ਨਾ ਕਰਾਉਣ ਨਾਲ, ਚੈੱਕ ਕਰਾ ਕੇ ਠੀਕ ਕਰ ਸਕਦਾ। ਹਾਂ, ਇਸ ਗੱਲ 'ਚ ਸਰਕਾਰ ਤੁਹਾਡੀ ਸਹਾਇਤਾ ਕਰੂਗੀ, ਇਹ ਨਾ ਹੋਵੇ ਕਿ ਇਹੋ ਜਿਹੀ ਬਿਮਾਰੀ ਨਿਕਲੇ ਕਿ ਘਰ ਬਾਰੀ ਵੀ ਗਿਆ ਇਲਾਜ 'ਚ, ਉਹ ਨਹੀਂ, ਉਹ ਸਾਡਾ ਕੰਮ, ਇਲਾਜ ਕਰਾਉਣਾ ਸਾਡਾ ਕੰਮ। ਪਰ ਇਸ ਪੱਖੋਂ ਨਾ ਮੰਜੇ 'ਤੇ ਪਏ ਰਹੋ ਕਿ ਯਾਰ ਕੋਈ ਗੱਲ ਨਹੀਂ, ਪੈਸੇ ਹੈ ਨਹੀਂ ਇਲਾਜ ਕਰਾਉਣ ਨੂੰ, ਜਿੱਦੇ ਸਾਹ ਮੁੱਕ ਗਏ ਉਹਦੇ ਘਰ ਦੇ ਦਾਗ ਲਾਇਆ ਹੋਇਆ ਇਹ। ਸੋ ਸਾਡਾ ਹੈਲਥ ਪ੍ਰਤੀ ਸਾਡਾ ਕਲੀਅਰ ਆਈਡੀ ਹੈ, ਇੱਦਾਂ ਹੀ ਐਜੂਕੇਸ਼ਨ ਪ੍ਰਤੀ ਸਾਡਾ ਕਲੀਅਰ ਆਈਡੀ ਹੈ। ਆ ਹੁਣ ਅਸੀਂ ਇੱਕ ਨਵਾਂ ਆਈਡੀਆ ਕਰਨ ਲੱਗੇ ਹਾਂ, ਬਹੁਤ ਮੈਨੂੰ ਲੋਕਾਂ ਦੇ ਫੋਨ ਆਏ ਨੇ, ਬਲਕਿ ਲੋਕਾਂ ਦੇ ਕੀ, ਮੈਨੂੰ ਬਹੁਤ ਸਾਰੇ ਰਾਜਾਂ ਦੇ ਮੰਤਰੀਆਂ ਦੇ ਫੋਨ ਆਏ ਨੇ, ਕਹਿੰਦੇ ਵੀ ਜਦੋਂ ਹੀ ਕਾਮਯਾਬ ਹੋ ਗਿਆ ਸਾਨੂੰ ਅਗਲੇ ਦਿਨ ਦੱਸ ਦਿਓ ਜੀ, ਕਿਉਂਕਿ ਸਵੇਰੇ 7:30 ਸਰਕਾਰ ਦੇ ਦਫ਼ਤਰ ਖੁੱਲ੍ਹਣਗੇ, 2 ਮੁਲਾਜ਼ਮ ਸਵੇਰੇ ਸਵੇਰੇ ਠੰਡੇ ਠੰਡੇ ਜਾਣ, ਲੋਕ ਸਵੇਰੇ ਸਵੇਰੇ ਠੰਡੇ ਠੰਡੇ ਕੰਮ ਕਰਾਉਣ ਜਾਣ, 8:30 to 8:30 ਸਰਕਾਰੀ ਅਰਜ਼ੀਆਂ ਉਰਜ਼ੀਆਂ ਦੇ ਕੇ ਅਗਲਾ ਦਿਹਾੜੀ 'ਤੇ ਵੀ ਜਾ ਸਕਦਾ, ਆਪਦੇ ਕਿਸੇ ਹੋਰ ਕੰਮ 'ਤੇ ਜਾ ਸਕਦਾ, ਉਹਦਾ ਦਿਨ ਨਹੀਂ ਫੁੱਟਣਾ। ਅਤੇ ਮੁਲਾਜ਼ਮ ਵੀ 2 ਆਪਣੇ ਦਫ਼ਤਰ 'ਚੋਂ ਵਿਹਲੇ, 2:30 ਘਰੇ, 2:30 ਬੱਚੇ ਆ ਗਏ। ਅਸੀਂ ਸਿੱਖਿਆ ਵਿਭਾਗ ਤੋਂ ਵੀ ਟਾਈਮਿੰਗ ਮੰਗੀ ਸੀ ਉਹਨੂੰ ਮੈਚ ਕਰਨ ਵਾਸਤੇ, 2 ਛੁੱਟੀ ਹੈ ਤੁਹਾਡੀ, 2:30 ਬੱਚੇ ਆ ਜਾਣਗੇ, 2:30 ਮਾਪੇ ਆ ਜਾਣਗੇ, ਅੱਧ ਟਾਈਮ ਮਿਲੇਗਾ। ਨਹੀਂ ਨਹੀਂ, ਪਹਿਲਾਂ ਟਾਈਮ ਹੁੰਦਾ ਸੀ 9 to 5, 11 ਤੋਂ ਬਾਅਦ ਇੰਨੀ ਗਰਮੀ ਹੋ ਜਾਂਦੀ ਹੈ, ਇੱਕ ਦਰਖਤ ਤੋਂ ਪੰਛੀ ਵੀ ਦੂਜੇ ਦਰਖਤ ਤੱਕ ਨਹੀਂ ਉੱਡਦਾ, ਅਗਲਾ ਕੌਣ ਜਾਂਦਾ ਸ਼ਹਿਰ। ਹੁਣ ਕੀ ਅਗਲਾ ਕਹਿੰਦਾ 7:30 2 ਤੱਕ ਕੰਮ ਕਰਾ ਕੇ ਛੇਤੀ ਆ, ਵਧੀਆ ਫੈਸਲਾ ਹੈ। ਥੋੜ੍ਹੇ ਨਾਲੇ ਪੰਜਾਬ ਵਾਲੇ ਥੋੜ੍ਹੇ ਅੰਮ੍ਰਿਤ ਵੇਲੇ ਉੱਠਣ ਲੱਗ ਜਾਣਗੇ, ਠੀਕ ਹੈ। ਤੋ ਇਹਦੇ ਨਾਲ ਸਾਡਾ ਕੋਈ ਉਹ ਨਹੀਂ ਹੈ ਕਿ ਕੋਈ ਸਾਨੂੰ ਕੋਈ ਫਾਇਦਾ ਹੋਣਾ ਜਾਂ ਕੋਈ ਸਾਡਾ ਕੋਈ ਮਾਫੀਆ ਹੈ ਵੀ ਅਸੀਂ 2 ਤੋਂ ਬਾਅਦ ਉੱਥੇ ਉਹ ਚਲਾਉਣਾ ਪਹਿਲਾਂ 2 ਤੱਕ ਦਫ਼ਤਰ। ਸਾਡਾ ਮਤਲਬ ਹੈ ਕੰਮ ਵੀ ਹੋਣ, ਲੋਕ ਆਪਣੇ ਕੰਮਾਂ ਕਾਰਾਂ 'ਤੇ ਵੀ ਜਾਣ। ਸਰਕਾਰੀ ਦਫ਼ਤਰ ਦਾ ਮਤਲਬ ਇਹ ਨਾ ਹੋਵੇ ਕਿ ਛੁੱਟੀ ਲੈਣੀ ਪੈਣੀ ਹੈ, ਅਸੀਂ ਸਰਕਾਰੀ ਦਫ਼ਤਰ ਜਾਣਾ। ਬਿਜਲੀ ਦੀ ਸਾਡੀ ਬੱਚਤ ਇਸ ਗੱਲੋਂ ਹੁੰਦੀ ਹੈ ਕਿਉਂਕਿ ਉਹ ਪੀਕ ਆਵਰ ਹੁੰਦਾ, ਉਦੋਂ ਬਿਜਲੀ ਦਫ਼ਤਰ ਜਿਹੜੇ ਬੰਦ ਹੋ ਜਾਣਗੇ ਤਾਂ ਤੁਹਾਡੇ ਘਰਾਂ 'ਚ ਕੱਟ ਨਹੀਂ ਲੱਗੂਗਾ। ਕੱਟ ਤਾਂ ਵੈਸੇ ਵੀ ਨਹੀਂ ਲੱਗਦਾ, ਬਿਜਲੀ ਸਾਡੇ ਕੋਲ ਆਮ ਹੈ, ਪਰ ਫਿਰ ਵੀ ਸਾਡੇ ਕੋਲ ਬਿਜਲੀ ਘੱਟ ਖਪਤ ਹੋ ਜੂਗੀ, ਉਹੀ ਪੈਸੇ ਬਚਣਗੇ, ਉਹ ਤੁਹਾਡੇ 'ਚ ਫੇਰ ਲਾ ਦਾਂਗੇ ਦੁਬਾਰੇ। ਤਾਂ ਪਿੱਛੇ ਜੇ ਮੈਂ ਆਇਆ ਸੀਗਾ ਤੁਹਾਡੇ ਕੋਲ ਟੋਲ ਪਲਾਜ਼ਾ ਬੰਦ ਕਰਾਉਣ,
एक गल नू कर रहे हैं समाने वाला पटियाले तो जो पातना घग्गा कल नू उहदी वारी आई ये हुण क्यों बंद होई जांदे ने जी नौ करते जी कल नू नौमा होऊ हुण क्यों बंद होई जांदे ने पहले क्यों नहीं होए जबकि पांच पांच साल दस दस साल ओवर चल गए क्यों बंद होई जांदे ने क्योंकि नीयत साफ है साडी ਵਧਵਾਉਣ ਵਾਸਤੇ ਸਾਡੇ ਕੋਲ ਵੀ ਅਰਜੀ ਦਿੰਦੇ ਨੇ 511 ਦਿਨ ਵਧਾ ਦਿਓ ਉਹ ਸਾਲ ਨਹੀਂ ਦੱਸਦੇ ਇੰਨੇ ਚਲਾਕ ਨੇ ਨਾ ਸਾਲ ਨਹੀਂ ਦੱਸਦੇ 511 ਦਿਨ ਦੇ ਦਿਓ ਪੌਣੇ ਦੋ ਸਾਲ ਹੋ ਗਏ ਜੀ ਆਪਾਂ ਕਹਿੰਦੇ ਚਲੋ 511 ਦਿਨ ਨੇ ਫਿਰ ਕਹਿੰਦਾ ਤੂੰ ਸਾਲਾਂ 'ਚ ਤਾਂ ਗਿਣ ਕੇ ਦੇਖੋ 511 ਦਿਨ ਕਿਉਂ ਦੇ ਦੀਏ ਜੀ ਇੱਥੇ ਘਾਟਾ ਪੈ ਗਿਆ ਜੀ ਇੱਥੇ ਘਾਟਾ ਮੈਂ ਕਿਹਾ ਕਿ ਘਾਟਾ ਪੈਣ ਨੂੰ ਤੁਸੀਂ ਕੱਚਾ ਮਾਲ ਲਾਇਆ ਤੁਸੀਂ ਲੋਕਾਂ ਤੋਂ ਪੈਸੇ ਫੜਨੇ ਹੀ ਸੀਗੇ ਇਹ 'ਚ ਕਾਹਦਾ ਘਾਟਾ ਪੈਂਦਾ ਜੀ ਘਾਟਾ ਕਾਹਦਾ ਪੈਂਦਾ ਕੋਈ ਕੋਈ ਲਾਇਸੈਂਸ ਲੈਣਾ ਹੈ ਜਾਂ ਕੋਈ ਚਿਮਨੀ ਲੱਗਦੀ ਹੈ ਕੋਈ ਕੋਲਾ ਲੱਗਦਾ ਤੁਹਾਡਾ ਇੱਧਰੋਂ ਆਉਂਦੇ ਨੇ ਉਹਨਾਂ ਤੋਂ ਪੈਸੇ ਫੜਨੇ ਆ ਇੱਧਰੋਂ ਆਉਂਦੇ ਨੇ ਉਹਨਾਂ ਤੋਂ ਪੈਸੇ ਫੜਨੇ ਘਾਟਾ ਹੀ ਚੁਕਾਦਾ ਜੀ ਮੈਨੂੰ ਦੱਸੋ ਸੜਕ ਤੁਸੀਂ ਜਿਹੜੇ ਹਿਸਾਬ ਤੇ ਐਗਰੀਮੈਂਟ ਕੀਤੇ ਨੂੰ ਬਣਾਈ ਨਹੀਂ ਉਹ ਬਣਾਉਣੀ ਨਹੀਂ ਉਹ ਸਰਕਾਰ ਨਾਲ ਮਿਲ ਲੈਂਦੇ ਹੋ ਕੱਲ੍ਹ ਨੂੰ ਵੀ ਇੱਕ ਬੰਦ ਹੋ ਗਏ ਹੌਲੀ ਹੌਲੀ ਪੰਜਾਬ ਦੀਆਂ ਸੜਕਾਂ ਨੂੰ ਸਰਕਾਰ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਤੋਂ ਮੁਕਤ ਕਰ ਦਿਆ ਔਰ ਮੈਂ ਆਪ ਬੋਲਿਆ ਸੀ ਪਾਰਲੀਮੈਂਟ 'ਚ ਵੀ ਜਿਹੜੀਆਂ ਸੜਕਾਂ ਤਾਂ ਹੁਣ ਤੁਸੀਂ ਲਾ ਤੇ ਸਾਰੇ ਟੋਲ ਪਲਾਜ਼ੇ ਲਾ ਤੇ ਠੀਕ ਹੈ ਜਦੋਂ ਗੱਡੀ ਖਰੀਦਦੇ ਹਾਂ ਉਹਦੇ ਉਹਦੀ ਕੀਮਤ ਦੇ ਵਿੱਚ 8% 8.5% ਰੋਡ ਟੈਕਸ ਹੁੰਦਾ ਉਹ ਕਿਹੜੀਆਂ ਸੜਕਾਂ ਦਾ ਫਿਰ ਸਾਨੂੰ ਨਕਸ਼ਾ ਦਿਓ ਜੀ ਆਹ ਸੜਕਾਂ ਦਾ ਇਹ ਤਾਂ ਸੜਕ ਅਸੀਂ ਰੈਂਟ 'ਤੇ ਲੈ ਲਈ ਸਮਝ ਲਓ 24 ਘੰਟੇ ਵਾਸਤੇ ਅਸੀਂ ਇੰਨੇ ਪੈਸੇ ਦੇ ਦੇ ਸੜਕ ਸਾਡੀ ਹੋ ਗਈ ਜਿਹੜਾ ਅਸੀਂ ਟੈਕਸ ਦੇ ਕੇ ਆਏ ਹਾਂ ਗੱਡੀ ਖਰੀਦਣ ਵੇਲੇ ਉਹ ਕਿਹੜੀਆਂ ਸੜਕਾਂ ਦਾ ਰੋਡ ਟੈਕਸ ਪੈਟਰੋਲ ਤੇ ਡੀਜ਼ਲ ਦੇ ਵਿੱਚ ਵੀ ਰੋਡ ਟੈਕਸ ਲੱਗਦਾ ਉਹ ਕਿਹੜੀਆਂ ਸੜਕਾਂ ਦਾ ਫਿਰ ਸੜਕ ਤਾਂ ਕੋਈ ਵਿਹਲੀ ਹੈ ਨਹੀਂ ਅਮਰੀਕਾ ਕੈਨੇਡਾ 'ਚ ਵੀ ਟੋਲ ਪਲਾਜ਼ੇ ਹੈਗੇ ਨੇ ਪਰ ਉਹ ਆਪਸ਼ਨਲ ਨੇ ਮਤਲਬ ਜ਼ਰੂਰੀ ਨਹੀਂ ਹੈਗੇ ਤੁਹਾਡੇ ਕੋਲ ਦੋ ਰਾਹ ਨੇ ਇੱਕ ਰਾਹ ਜਾਂਦਾ ਕਿ ਤੁਹਾਨੂੰ ਘਰੇ ਪਹੁੰਚਣ ਨੂੰ ਘੰਟਾ ਲੱਗ ਜਾਂਦਾ ਪਰ ਉਹ ਤੇ ਪੈਸਾ ਨਹੀਂ ਲੱਗਣਾ ਕੋਈ ਇੱਕ ਰਾਹ ਜਾਂਦਾ ਕਿ ਤੁਸੀਂ 20 ਮਿੰਟ 'ਚ ਘਰੇ ਪਹੁੰਚੋਗੇ ਪਰ ਉੱਥੇ $5 ਲੱਗਣਗੇ ਕਿ ਤੁਸੀਂ ਚੁਣਨਾ ਕਿਹੜੇ 'ਤੇ ਜਾਣਾ ਜੇ ਤੁਸੀਂ ਟੋਲ ਵਾਲੇ 'ਤੇ ਜਾਣਾ ਟੋਲ 'ਤੇ ਚੱਲ ਜਾਓ ਜੇ ਉਹ ਦੂਜੇ 'ਚ ਜਾਣਾ ਦੂਜੇ ਇੱਥੇ ਘੇਰ ਘੇਰ ਲਿਆਉਂਦੇ ਨੇ ਵੀ ਇੱਧਰੋਂ ਵੀ ਇੱਧਰ ਦੀ ਆ ਤੂੰ ਇੱਧਰੋਂ ਵੀ ਇੱਧਰ ਦੀ ਇੱਥੋਂ ਦੀ ਲੱਗਦਾ ਮੈਨੂੰ ਇਸ ਗੱਲ ਦਾ ਪਤਾ ਹੈ ਸੁਖਬੀਰ ਬਾਦਲ ਹੋਰ ਨੂੰ ਪਤਾ ਨਹੀਂ ਵਿਚਾਰੇ ਨੂੰ ਕੀ ਕਰਨ ਤੋਂ ਮੈਨੂੰ ਇਸ ਗੱਲ ਦਾ ਪਤਾ ਹੈ ਉਹੀ ਉਹੀ ਹੁਣ ਤੁਸੀਂ ਕਦੇ ਸੁਖਬੀਰ ਬਾਦਲ ਜਦੋਂ ਮੈਂ ਟੋਲ ਪਲਾਜ਼ੇ ਬੰਦ ਕਰਨ ਲੱਗ ਗਿਆ ਹੁਣ ਨਹੀਂ ਸੁਖਬੀਰ ਬਾਦਲ ਬੋਲਿਆ ਕਦੇ ਉਹ ਕਹਿੰਦਾ ਨਹੀਂ ਹੁੰਦਾ ਸੀ ਸੜਕਾਂ ਬਣਾਉਂਦੀਆਂ ਤੈਂ ਬਣਾਈਆਂ ਨੇ ਉਹ ਤਾਂ ਕੰਪਨੀ ਨੇ ਬਣਾਈਆਂ ਨੇ ਕੰਪਨੀ ਪੈਸੇ ਲਈ ਜਾਂਦੀ ਹੈ ਸੜਕਾਂ ਤਾਂ ਕਦੋਂ ਬਣਾਉਂਦੀਆਂ ਦੱਸ ਕੋਈ ਸੜਕ ਹੈ ਇਹੋ ਜਿਹੀ ਜਿੱਥੇ ਕੋਈ ਟੋਲ ਹਜੇ ਵੀ ਮੈਂ 8-9 ਤੋਂ ਬੰਦ ਕਰਤੇ ਗਾ ਤੁਹਾਡੇ ਇੱਧਰ ਹੁਸ਼ਿਆਰਪੁਰ ਇਲਾਕੇ 'ਚ ਬੰਦ ਕਰ ਹਜੇ ਵੀ ਜਿੱਧਰ ਨੂੰ ਮਰਜ਼ੀ ਵਗ ਜਾਓਗੇ ਇੱਕ ਨਾ ਅੱਧਾ ਆਉਂਦਾ ਹੈ ਹਜੇ ਪਰ ਅਸੀਂ ਲੱਗੇ ਹੋਏ ਹਾਂ ਸਾਰਿਆਂ ਨੂੰ ਕਿਹਾ ਹੋਇਆ ਕਿ ਬੋਰੀ ਬਿਸਤਰੀ ਆਪਦੇ ਇਕੱਠੇ ਕਰ ਲਓ ਜਦੋਂ ਵਾਰੀ ਆ ਗਈ ਤੁਸੀਂ ਜਾਣਾ ਬਸ ਐਤਕੀ ਤੁਹਾਡਾ ਲਾਸਟ ਟਾਈਮ ਬਸ ਹੁਣ ਕੋਰਟ ਦੇ ਵਿੱਚ ਵੀ ਅਸੀਂ ਲੜਾਂਗੇ ਜੇ ਲੜਨਾ ਪਿਆ 10-10 ਲੱਖ ਆ ਤੁਹਾਡੇ ਵਾਲਾ ਦੇਖ ਲਓ 10 ਲੱਖ 12,000 ਇੱਕ ਦਿਨ ਦਾ 10,12,000 ਇੱਕ ਦਿਨ ਦਾ 3.25 ਕਰੋੜ ਰੁਪਇਆ ਮਹੀਨੇ ਦਾ ਦੇਖ ਲਓ 36 ਕਰੋੜ 38 ਕਰੋੜ ਰੁਪਇਆ ਸਾਲ ਦਾ ਕਿਹਦਾ ਪੈਸਾ ਜੀ ਆਪਣੇ ਆ ਅੱਛਾ ਉਹ ਟੋਲ ਪਲਾਜ਼ੇ ਦੇ 20 ਕਿਲੋਮੀਟਰ ਦੇ 15 ਕਿਲੋਮੀਟਰ ਦੇ ਰੇਡੀਅਸ 'ਚ ਜਿੰਨੇ ਵੀ ਪਿੰਡ ਪੈਂਦੇ ਨੇ ਜਾਂ ਉਹ ਨੇ ਵਾਹਨ ਰਜਿਸਟਰਡ ਨੇ ਉਹਨਾਂ ਦਾ 100 ਰੁਪਏ ਦਾ ਮਹੀਨੇ ਦਾ ਪਾਸ ਬਣਦਾ ਕਿਸੇ ਦਾ ਬਣਾਇਆ ਹੋਇਆ ਹੈਗਾ ਸੀ ਇਹ ਐਗਰੀਮੈਂਟ ਵੀ ਤੋੜਿਆ ਉਹਨਾਂ ਨੇ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਪਾਸ ਕਿੰਨੇ ਬਣਾਏ 100 ਰੁਪਏ ਦਾ ਪਾਸ ਬਣਦਾ ਜਿਹੜੇ ਆਲੇ ਦੁਆਲੇ ਨੇ 20 ਕਿਲੋਮੀਟਰ ਦੇ ਏਰੀਏ ਦੇ ਬੰਦੇ ਨਹੀਂ ਬਣਾਏ ਆ ਇੱਥੇ ਫਸਦੇ ਨੇ ਮੈਨੂੰ ਇਹ ਸਾਰਾ ਪਤਾ ਹੈ ਕੈਪਟਨ ਹੋਰ ਉਹਨੂੰ ਅਫਸਰ ਕਹਿੰਦੇ ਸਰ ਸਰ ਮੇਰਾ ਬੜਾ ਕੁਛ ਲੱਗਦਾ ਮੈਂ ਅਫਸਰਾਂ ਨੂੰ ਪੁੱਛਦਾ ਵੀ ਐਂ ਕਿਵੇਂ ਹੋ ਗਿਆ ਇਹ ਕਿੱਥੇ ਲੱਗ ਗਿਆ ਹਿੱਟ ਪੈਸਾ ਇਹ ਕਿੱਧਰ ਜਾਊਗਾ ਜੀ ਕਈ ਪੈਸਾ ਫਿਰ ਕੱਢੋ ਕੱਢਾ ਕਿੱਥੋਂ ਜਦੋਂ ਫਿਰ ਪਤਾ ਲੱਗ ਜਾਂਦਾ ਉਹਨਾਂ ਨੂੰ ਅਫਸਰਾਂ ਨੂੰ ਵੀ ਇਹ ਤਾਂ ਭਾਈ ਭੇਤੀ ਹੈ ਆਹ ਫਾਇਦਾ ਹੁੰਦਾ ਬਸ ਥੋੜ੍ਹਾ ਜਿਹਾ ਇਹਨਾਂ ਨੂੰ ਅੱਜ ਪੁੱਛ ਲਓ ਮੈਂ ਹੁਣ ਅੱਜ ਇਹ ਕਿਹਾ ਵੀ ਐਸੇ ਭਾਸ਼ਣ 'ਚ ਮੈਂ ਕਿਹਾ ਵੀ 8 ਵਜੇ ਤੱਕ ਆਪਦਾ ਕਾਗਜ਼ ਕੂਜ ਦੇ ਕੇ ਸਰਕਾਰੀ ਅਫਸਰਾਂ ਦਫ਼ਤਰਾਂ 'ਚ ਬੰਦਾ ਆਪਦੇ ਕੰਮ ਕਰਕੇ ਜਾ ਸਕਦਾ ਦਿਹਾੜੀ ਨਹੀਂ ਫੁੱਟਣੀ ਉਹਦਾ ਦਿਨ ਨਹੀਂ ਫੁੱਟਣਾ ਸ਼ਰਤ ਲਾ ਲਓ ਸੁਖਬੀਰ ਬਾਦਲ ਨੂੰ ਪੁੱਛ ਕੇ ਦੇਖੋ ਦਿਨ ਫੁੱਟਣਾ ਕੀ ਹੁੰਦਾ
ਉਹਨੇ ਕਹਿਣਾ ਜਿਵੇਂ ਗਲਾਸ ਫੁੱਟਦਾ ਹੁੰਦਾ ਇੱਦਾਂ ਪਤਾ ਹੀ ਨਹੀਂ ਫਿਰ ਫੁੱਟਣਾ ਦਿਹਾੜੀ ਫੁੱਟਣੀ। ਕਦੇ ਗਰੀਬਾਂ 'ਚ ਗਏ ਹੁਣ ਤਾਂ ਪਤਾ ਲੱਗੇ ਨਾ ਦਿਹਾੜੀ ਫੁੱਟਣੀ ਕੀ ਹੁੰਦੀ ਹੈ। ਕਦੇ ਲੇਬਰ ਜਾਮ 'ਚ ਗੱਡੀ ਖੜਾਈ ਹੋਵੇ ਪਤਾ ਲੱਗੇ ਨਾ ਕਿ ਗਰੀਬੀ ਕੀ ਹੁੰਦੀ ਹੈ। ਕਦੇ ਉਹਨਾਂ 'ਚ ਰਹੇ ਹੋਣ ਕਦੇ ਦਿਹਾੜੀਆਂ ਪੁੱਛਣ ਗਏ ਹੋਣ ਤਾਂ ਪਤਾ ਲੱਗੇ ਨਾ ਕਿ ਵੀ ਖੇਤ ਜਾਣਾ ਕੀ ਹੁੰਦਾ। ਕਹਿੰਦਾ ਤੁਸੀਂ ਦੇਖ ਲਓ 25-25 ਰੁਪਈਆਂ ਦੇ ਚੈੱਕ ਦਿੰਦੇ ਰਹੇ ਆ ਕਿਸਾਨਾਂ ਨੂੰ, ਫਸਲਾਂ ਮਰਨ ਦੇ 25 ਰੁਪਈਆਂ ਦਾ ਚੈੱਕ, 112 ਰੁਪਈਆਂ ਦਾ ਚੈੱਕ। ਗੁਰਦੌਰੀਆਂ ਘਰੇ ਬਹਿ ਕੇ, ਅਕਾਲੀ ਦਲ ਦੇ ਕਿਸੇ ਵੱਡੇ ਜਥੇਦਾਰ ਦੇ ਘਰੇ ਬਹਿ ਕੇ ਪਟਵਾਰੀ ਸਾਰੇ ਪਿੰਡ ਦੀ ਗੁਰਦੌਰੀ ਕਰ ਦਿੰਦਾ ਸੀ। ਉਹ ਜਥੇਦਾਰ ਜਿਹੜਾ ਉਹਦਾ ਚਹੇਤਾ ਸੀ ਉਹਦਾ ਲਿਖਾ ਦਿੰਦਾ ਸੀ, ਜਿਹੜਾ ਨਹੀਂ ਉਹਦੇ ਨਾਲ ਲੱਗਦੀ ਸੀ ਉਹ ਲਿਖਾਉਂਦਾ ਨਹੀਂ ਸੀ। ਗੁਰਦੌਰੀ ਹੋ ਗਈ, ਜਿਹਨਾਂ ਦੀਆਂ ਫਸਲਾਂ ਮਰੀਆਂ ਵੀ ਨਹੀਂ ਉਹਨਾਂ ਨੂੰ ਗੁਰਦੌਰੀ ਵੀ ਮਿਲ ਗਈ, ਫਸਲ ਵੀ ਮਿਲ ਗਈ। ਜਿਹਨਾਂ ਦੀਆਂ ਫਸਲਾਂ ਮਰ ਗਈਆਂ ਉਹਨੂੰ ਕੁਛ ਨਹੀਂ ਮਿਲਿਆ। ਐਪ ਕੀ ਅਸੀਂ ਗੁਰਦੌਰੀਆਂ ਕਰਾ ਰਹੇ ਹਾਂ, ਜਮ੍ਹਾਂ ਪਿੰਡ ਦੇ ਵਿੱਚ ਘੁੰਮ ਕੇ ਸਪੀਕਰ 'ਚ ਅਨਾਊਂਸਮੈਂਟ ਕਰਕੇ। ਇਹ ਪਹਿਲੀ ਵਾਰ ਹੋ ਰਿਹਾ ਜੀ, ਫਸਲਾਂ ਹਜੇ ਖੇਤਾਂ ਦੇ ਵਿੱਚ ਜਿਹੜੀਆਂ ਮੀਂਹ ਨਾਲ ਭਿੱਜੀਆਂ ਹੋਈਆਂ ਨੇ ਹਜੇ ਹੈਗੀਆਂ ਖੇਤਾਂ 'ਚ। ਅੱਜ ਕਿੰਨੀ ਤਰੀਕ ਹੈ? 11। ਪਰਸੋਂ ਤਰੀਕ ਨੂੰ, 13 ਤਰੀਕ ਨੂੰ ਅਸੀਂ ਚੈੱਕ ਵੰਡਣ ਜਾਵਾਂਗੇ। ਹਜੇ ਫਸਲਾਂ ਖੇਤਾਂ 'ਚ ਪਈਆਂ ਨੇ, 15,000 ਕਰੀਏ ਪੈਸੇ, ਅਸੀਂ ਪੈਸੇ ਜਾਰੀ ਕਰਨ ਲੱਗ ਗਏ। 20 ਦਿਨਾਂ 'ਚ ਮੈਂ ਵਾਅਦਾ ਕੀਤਾ ਸੀ, 25-26 ਤਰੀਕ ਨੂੰ ਮੀਂਹ ਪਿਆ ਸੀਗਾ, 26-27 ਤਰੀਕ ਨੂੰ ਮੈਂ ਗਿਆ ਸੀਗਾ ਖੇਤਾਂ 'ਚ ਕਿ 20 ਦਿਨਾਂ 'ਚ ਤੁਹਾਨੂੰ ਪੈਸੇ ਆ ਜਾਣਗੇ। ਐਤਕੀ ਪੈਸੇ ਅੱਗੇ ਨੇ ਗੁਰਦੌਰੀਆਂ ਪਿੱਛੇ, ਜਿਉਂ ਜਿਉਂ ਗੁਰਦੌਰੀਆਂ ਵੀ ਆਈ ਜਾਣਗੀਆਂ ਪੈਸੇ ਆਈ ਜਾਣਗੇ। ਪਰ ਪਹਿਲੇ ਚੈੱਕ ਪੰਜਾਬ ਦੇ ਵਿੱਚ ਉਹ ਪਰਸੋਂ ਤੋਂ ਸ਼ੁਰੂ ਕਰਦੇ ਹਨ। ਔਰ ਇਹ ਵੀ ਨਹੀਂ ਹੈਗਾ ਕਿ ਮੈਂ ਚੈੱਕ ਨਾਲ ਫੋਟੋ ਖਿਚਾ ਲਈ ਮੁੜ ਕੇ ਆਏ ਨਹੀਂ। ਜਿਹੜੇ ਬੰਦੇ ਮੈਂ ਚੈੱਕ ਦੇ ਕੇ ਆਊਂਗਾ ਜਾਂ ਜਿਹੜੇ ਬੰਦੇ ਉੱਥੇ ਆਉਣਗੇ ਉਹ ਅਲੱਗ ਹੈ। ਮੈਂ DCA ਨੂੰ ਕਿਹਾ ਉਹ ਬੰਦੇ ਨਾਲ ਬੈਂਕ ਦੀ ਸਟੇਟਮੈਂਟ ਵੀ ਲੈ ਕੇ ਆਉਣ ਕਿ ਪੈਸੇ ਕੱਲ੍ਹ ਰਾਤ ਆ ਗਏ ਸੀਗੇ ਜੀ ਤਾਂ ਆਇਆ। ਜੇ ਕਰਨਾ ਹੋਵੇ ਤਾਂ ਇਹ ਹੁੰਦਾ ਕੰਮ, ਨਹੀਂ ਤਾਂ ਪਤਾ ਹੀ ਨਹੀਂ ਸੀ। ਆਪਦੇ ਖੇਤ 'ਚ ਨਹਿਰਾਂ ਮੁੱਕ ਜਾਂਦੀਆਂ ਇਹਨਾਂ ਦੀਆਂ, ਹੁਣ ਕਿਤੇ ਜਾ ਕੇ ਨਹਿਰਾਂ 'ਚ ਪਾਣੀ ਗਿਆ ਜੀ ਬੋਰ ਵੱਲ, ਪਹਿਲਾਂ ਇਹਨਾਂ ਦੇ ਖੇਤਾਂ 'ਚ ਹੀ ਮੁੱਕ ਜਾਂਦੀਆਂ ਨਹਿਰਾਂ, ਉਦੋਂ ਅੱਗੇ ਪੰਜਾਬ ਹੀ ਹੈ ਨਹੀਂ ਸੀ। ਸੋ ਇਹ ਕਿਹੜੇ ਮੂੰਹ ਨਾਲ ਬੋਲਦੇ ਨੇ ਪਤਾ ਹੀ ਨਹੀਂ ਕੀ ਮਤਲਬ। ਸੁਖੀ ਚਲੋ ਸੁਖੀਰ ਵੱਲ ਦਾ ਕੀ ਗੱਲ ਕਰਨੀ ਤਾਂ ਸਾਰੇ ਜਾਣਦੇ ਆ, ਪਤਾ ਹੀ ਹੈ ਨਾ। ਚਲੋ ਮੰਦ ਬੁੱਧੀ ਹੈਗਾ, ਚਲੋ ਜਿੰਨੀ ਕੁ ਹੈਗੀ ਆ ਵਿਚਾਰਾ ਤੁਰਿਆ ਤਾਂ ਫਿਰਦਾ, ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ। ਮੈਨੂੰ ਤਾਂ ਇਹੀ ਬੰਦਾ ਇਹੀ ਡਰ ਲੱਗਿਆ ਰਹਿੰਦਾ ਵੀ ਲਾਂਭਾ ਨਾ ਜੇ ਕਿਤੋਂ। ਇਹੋ ਜਿਹਾ ਹੁੰਦਾ, ਇਹੋ ਜਿਹੇ ਜਿਹੜੇ ਇਹ ਵਰਾਇਟੀ ਹੈ ਨਾ, ਇਹੋ ਜਿਹਾ ਨੂੰ ਸੰਗਲ ਲੱਗਦੇ ਪਿੰਡਾਂ 'ਚ। ਹਾਂਜੀ। ਸੋ ਹੁਣ ਪਤਾ ਨਹੀਂ ਕੁਛ ਵਿਚਾਰੇ ਨੂੰ ਕੀ ਕਰੇ, ਪਹਾੜਾਂ 'ਚ ਪੜਿਆ ਇੱਧਰ ਹੀ ਰਿਹਾ, ਇੱਧਰ ਆਇਆ ਨਹੀਂ ਕਦੇ। ਆਪਦੇ ਬਾਪੂ ਨੂੰ 3-4 ਵਾਰੀ ਕਹਿ ਗਿਆ ਤੂੰ ਮੇਰੇ ਪਿਤਾ ਸਮਾਨ ਹੈ, ਫਿਰ ਆਹ ਕੱਲ੍ਹ ਪਰਸੋਂ ਇਹ 'ਤੇ ਕਹੀ ਜਾਂਦਾ ਸੀ, ਇਹਦੇ ਬੋਲੀ ਜਾਂਦਾ ਸੀ ਜਿਹੜਾ ਆਪਾਂ ਟਾਈਮ ਬਦਲਿਆ। ਕਹਿੰਦਾ 7:30 ਵਜੇ ਕਰਤਾ, ਇਹਦਾ ਮਤਲਬ ਬੁੜੀਆਂ ਹੁਣ 2:30 ਵਜੇ ਉੱਠਿਆ ਕਰਨਗੀਆਂ। ਮੈਂ ਕਿਹਾ 2:30 ਹੁੰਦਾ ਉਹ 2:30 ਵਜੇ ਹੁੰਦਾ, ਇਹਨਾਂ ਨੂੰ ਕੀ ਪਤਾ ਜੀ 2:30 AM ਵਾਲੇ ਨੇ, ਇਹਨੂੰ ਨਹੀਂ ਪਤਾ। ਇਹ ਆ ਕੇ ਬੈਠਣ ਮੇਰੇ ਨਾਲ ਗੱਲ ਕਰਿਆ ਕਰਨ ਵੀ ਤੁਸੀਂ ਕਿੰਨੇ ਮੁਆਵਜ਼ਾ, ਕਹਿੰਦਾ 50,000 ਰੁਪਏ ਮੁਆਵਜ਼ਾ ਦੇਣਾ ਚਾਹੀਦਾ ਕਿੱਲੇ ਦਾ। ਲੈ ਉਹ ਭਰਾਵੋ ਤੁਹਾਡੇ ਵਾਲਾ ਤਾਂ ਮਿਲਦਾ ਹੀ ਨਹੀਂ ਸੀ। ਅਸੀਂ ਕਿਸਾਨਾਂ ਨਾਲ ਗੱਲ ਕਰਦੇ ਹਾਂ ਪਹਿਲਾਂ ਕਿ ਕਿੰਨੇ ਨਾਲ ਸਰੂਗਾ, ਕਹਿੰਦੇ ਜੀ ਇੰਨਾ ਸਰੂਗਾ। ਬੈਂਕਾਂ ਦੀਆਂ ਲਿਮਟਾਂ ਕਿਸ਼ਤਾਂ ਫਰੀਜ ਕਰਤੀਆਂ, ਐਤਕੀ ਭਰਨ ਦੀ ਲੋੜ ਨਹੀਂ, ਕੋਈ ਵਿਆਜ ਨਹੀਂ ਲੱਗੂਗਾ, ਜੋ ਕਮੀਨਦਾਰੀ ਲੀਹ 'ਤੇ ਆ ਗਈ ਉਦੋਂ ਭਰ ਲਿਆ, ਕੋਈ ਗੱਲ ਨਹੀਂ ਸਰਕਾਰਾਂ ਕੋਲ ਫਿਰ ਪੈਸਾ ਕੱਖ ਨਹੀਂ ਕੀਤਾ। ਅੱਛਾ ਫਿਰ ਕਹਿੰਦਾ ਅਕਾਲੀ ਦਲ ਨੂੰ ਜਿਤਾਉਣਾ ਐਤਕੀ ਬਹੁਤ ਜ਼ਰੂਰੀ ਹੈ। ਕੀ ਗੱਲ ਜੀ, ਠੇਕਾ ਲਿਆ ਸੀ ਕੱਲ੍ਹ ਗਿਆ ਜਿਤਾਉਣਾ, ਤੁਹਾਡੀਆਂ ਕਰਤੂਤਾਂ ਨੇ ਤਾਂ ਖਤਮ ਕੀਤਾ ਉਹ। ਤੁਸੀਂ ਅੱਜ ਦੇਖੋ ਅਸੀਂ ਕੀਤਾ, ਇਸ ਧਰਤੀ 'ਤੇ ਖੜੇ ਹਾਂ, ਪੰਥ ਦੇ ਨਾਂ 'ਤੇ ਵੋਟ ਲੈਂਦੇ ਰਹੇ ਸਾਰੀ ਵਾਰੀ, ਇਸ ਧਰਤੀ 'ਤੇ ਖੜੇ ਹਾਂ, ਇਸ ਧਰਤੀ 'ਤੇ ਦੱਸੋ ਕੀ ਕੀਤਾ ਉਹਨਾਂ ਨੇ। ਕਦੇ ਨਹੀਂ ਕੋਈ ਕੁਛ ਕੀਤਾ, ਕਦੇ ਡੱਕਾ ਕੁਛ ਲਾਇਆ ਹੋਵੇ ਨਾ। ਇੱਕ ਬੱਲਬ ਲਾਤੇ ਸੀ ਗੇਰਾ, ਮੈਂ ਵੀ ਉਹ ਕਲਾਕਾਰ ਤੌਰ 'ਤੇ ਹੁੰਦਾ ਸੀ, ਅੱਗੇ ਲਾਈਟਿੰਗ ਬਹੁਤ ਕਮਾਲ ਕਰਤੀ ਉਹ ਦੇਖ ਕੇ ਉਹਨੇ, ਉਹ ਉੱਥੋਂ ਲੈ ਕੇ ਤੱਕ ਬੱਲਬ ਤਾਰ ਜੀ ਬੱਲਬ ਲਾ ਕੇ ਆਇਆ, ਬੱਲਬ ਲਾ ਦੇ, ਕਹਿੰਦੇ ਲਾਈਟਿੰਗ ਕਰਤੀ, ਪਤਾ ਨਹੀਂ ਕਰੋੜਾਂ ਰੁਪਈਆ ਉਹਦਾ ਖਾ ਫਿਰ ਕਿੱਧਰ ਗਿਆ। ਉਹ ਸਫ਼ ਉਹਦਾ ਤੁਹਾਡਾ ਜਿਹੜਾ ਦਾਸਤਾਨੇ ਸ਼ਹੀਦਾਂ ਉਹਦੇ 'ਚ ਉਹ ਦੇਖ ਲਓ ਜੀ, ਚੰਨੀ ਸਾਹਿਬ ਦਾ ਹਿਸਾਬ ਚੱਲੀ ਜਾਂਦਾ ਹੈ, 2,800-2,900 ਦਾ ਚਾਹ ਦਾ ਕੱਪ ਉੱਥੇ ਆ ਗਿਆ ਜੀ। ਯਾਰ ਸ਼ਹੀਦਾਂ ਦੇ ਗੁਰੂਆਂ ਦੇ ਦਰ ਤਾਂ ਬਖਸ਼ ਦਿਓ ਯਾਰ, ਕਿੱਥੇ ਦੇਣੇ ਦਿਓਗੇ ਤੁਸੀਂ? 105 ਕਰੋੜ ਖਾ ਗਏ ਜੀ, ਇਹ ਜੀ ਜਿੰਨਾ ਜੋ ਕਹਿ ਦੋਗੇ ਸੱਚ ਹੈ।
खा गए, लुट के ले, कुछ लगे ही नहीं धरती पे। सो इस करके मैं उन्होंने कहना कि तुम रेस्ट कर लो, हूँ लोगों ने जो तुम्हें बिठा ही दिता घरे, सारा टब्बर थोड़ा हरा था, चाचे ताए मामे साले जीजे भूआ फुफड़ सारे हरा दे, फिर नहीं बहते। सो इस करके लोगों को भड़काते फिरते रहते हैं, आए नहीं। पंजाब के लोग बहुत सियाने, लोगों ने जो फैसला लिया वो असी सिर मत्थे, कमियां साढ़े च भी होनगियां, असी थोड़ा पुछ के पूरियां कर लेंगे। बस इन्हों यही डर पंगा है कि आम घर के धियां पुत साढ़े वाली कुर्सियां से क्यों बह गए, इतने साढ़े धियां पुत बह गए। एक साल हो गया कोई करप्शन का आया हो किसी मुख्यमंत्री के दफ्तर का या किसी होर दफ्तर का, जे कोई आऊगा असी नाल दी नाल चाके मार देंगे, ठीक है ना। सो यही लोगों का पैसा लोगों से लाना है, थोनू हौली हौली थोनू देखो पंजाब इदा। बिजली बोर्ड का 20,200 करोड़ रुपया एक साल की सबसिडी का सारा पैसा मोड़ता जी, असं सारा पैसा मोड़ता। ये कहते सी बिजली कितों फ्री देंगे, असं कह देवे बिजली भी फ्री आती है, पैसे भी मोड़ते उन्होंने। 9,004 करोड़ ये सानू विरसे छड़ के गए ने करजा बिजली बोर्ड का। आम तौर पर बुजुर्ग नहीं छड़ के जाते भी जमीन छड़ गया कोई बुजुर्ग, कोई बुजुर्ग प्लाट छड़ गया, ये सानू करजा छड़ गया साढ़े बुजुर्ग, ये बादल हो रही कैप्टन हो रही उहदे चों भी मोड़ लगे हुए हैं जी। हुण 1800 करोड़ की पहली किश्त भी मोड़ती, चल कोई नहीं बुजुर्गों ने लै ली सी करजे मोड़ देने, वो भी मोड़ रहे। 3538 नौकरियां भी दित्ती बिजली बोर्ड च, कल बिजली बोर्ड च टोटल 28,042 नौकरियां ने जी एक साल। कोई ऐसी ऐसा फील्ड दस दो भी जिथे असी क्या भी लोगों का फायदा होंदा होवे ते असी ना किया होवे, सरकार ने देरी करती होवे ना, असी क्या वो फाइलां छेती कढ़ो जिहना लोगों को फायदा हो। सो आह सोहणे पार्क बनते ने इन्हां शहीदां दे नां ते, कोई पैसा नहीं गिणिया जा सकता भी इन्ने करोड़ रुपया लगू जे, इन्ने करोड़ रुपया लगू, इन्हां दीआं कुर्बानियां का कोई मुल है जी? गुरु साहब के सीस का कोई मुल पा दूगा जी भी उहदे किसे करंसी च भी इन्ने करोड़ की इन्ने अरबा की होगी? ना, ना। कौम बचाई उन्होंने, उस सीस नाल देश बचाया सी। जिस वेले वो आए थे कश्मीरी पंडित के संत अस तक गए जी बचाओ, वो शीस उस वेले दिता हुआ शीशा जो उसकी कोई कीमत पा देंगे, तो उन्होंने नाते मेरे को एप्लीकेशन आए तो मैं कह नहीं नहीं इन्ने पैसे तो है नहीं, तो फिर शर्म मैनू आनी चाहिए, लाहन तो मेरे तो होनी चाहिए कि गुरुआ के नाते कोई कोई म्यूजियम बन रहा या कोई बन रहा प्रोजेक्ट तो वो वास्ते मैं पैसे कह है नहीं। गुरुआ ने सानू आह आजादी सह लैन वास्ते सानू आ फिजा दिती है, देश दिता है, तो जिहड़ियां उन्हां दा खजाना जिहड़ा गुरु ग्रंथ साहब के रूप से दे के गए ने वो तो सिक्ख्या सीध लैंदे आ। सो मैं तो ये है कि कई बंदे कहिंदे ने पैसे नहीं है, साढ़े कोल भी नहीं है, तो पर पैसे नाल नहीं भुल जाता हुंदा सारा कुछ, मत्थे उत्थे टेकदे आ जिन्हां जिन्हां ने फकीरियां नवाईयां, मत्थे उत्थे टेकदे आ। आपां शहीद भगत सिंह दे खाते च किन्ने क पैसे सीगे जी, गुरु नानक साहब दे खाते च किन्ने क पैसे होणगे जी? उस वेले वह भी एक बड़े घर के बेटे सीगे, पटवारी सीगे उन्हां दे पिता जी। सो ये पैसों नाल नहीं हर चीज़ वापी जाती होंगी। मेरी दादी छोटी जी कहानी सुनाते हुए बड़ी वधिया, पैसे नालों भी कीमती चीज़ा है इतने धरती पर, वो कहड़ियां ने मैं दसदा। गुरु नानक साहब तो बाबा मरदाना जी उदासियां वेले तुरे फिरदे सी पूरे जंगलों, कि किरत करो का होका देंदे, सच का होका देंदे, किसी पिंड की जूह ते बह गए। जो बाबा जी ने रवाब छेड़ी बाणी उच्चरन वास्ते, बाबा मरदाना जी ने रवाब छेड़ी तो पिंड के लोगों को पता लग गया भी अपने पिंड की जूह ते कोई फकीर आ गया, कोई रब का बंदा आ गया, सीधी लिव लगती है परमात्मा नाल, उहदी सतसंग कर लीए किस्मत पलट दे। सारा पिंड चले गया जी। गुरु नानक साहब कहते भाई तुसीं किधर, वह कहते जी अच्छा तां थोड़े नाल चलांगे। गुरु साहब कहते भाई साढ़े रस्ते औखे ने, साढ़े सच वाले राह ने, असी सच के राह के पांधी हाँ, थोड़े तो चलिया नहीं जाना साढ़े नाल, रहन दो। वह कहते ना जी अस तो चलांगे। चलो भाई आ जाओ,
तुरे गए अगे चांदी दे ढेर आ गए, चारे पासे चांदी चांदी पई सी। जिन्हें चांदी चाहिए उन्हें चांदी चक्की, कहिंदे गोली मारो सच नूं अपना काम बन गया थोड़े चिर नाल चांदी लैके घरे आ रहे। अद्धा काफला रह गया जी। गुरु साहब कहिंदे भाई तुसीं, ओह कहिंदे असीं चांदी वाले नहीं जी, अजे नाल चलांगे। कहिंदे औखे रस्ते आ सकदे भाई, कहिंदे आउण दिओ जी। तुरे गए अगे सोने दे ढेर आ गए। जिन्हें सोना चाहिए सी उन्हें सोना चक्या, वह भी मुड़ गए कहिंदे चल चांदी वाले नूं चंगे रह गए, वह पहलां गए सी, आपां थोड़ा चिर सफर कर लिया सोना मिल गया। बंदे दस रह गए जी। गुरु साहब कहिंदे हाँ भी तुसीं, कहिंदे मैं असीं तां नहीं जांदी सोने वाले जाणे। अच्छा जी, इहदा नाल चलांगे। कहिंदे रस्ते औखे आ सकदे ने, कहिंदे आ लैण दो। तुरे गए कि हीरे मोतियां ढेर आ गए। उन्हें दसा ने हीरे मोतियां ढेर चके, वह कहिंदे लै आपां दोनों भी वधिया रह गए। रह गया कला बाबा मरदाना। तो गुरु नानक साहब ने बाबा मरदाना नूं पुछया बाबा मरदान्या तू, तो बाबा मरदाना कहिंदा गुरु जी मैं नहीं जांदा, मैं तो उन्हां तों अमीर हाँ, मैं नहीं जांदा, मैं थोड़े नाल ही रहूं, मैं तो अमीर हाँ। गुरु साहब कहिंदे मरदान्या ना तेरे कोले सोना है ना चांदी है ना हीरे ने ना मोती है, तू अमीर किवें है? तो बाबा मरदाना कहिंदा जी मैं उन्हां नूं किवें समझावां गुरु जी, जिहड़े सोना चांदी हीरे मोती लैके अपने आप नूं अमीर समझ के ਘਰਾਂ ਨੂੰ ਮੁੜ ਗਏ, ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਕਿ ਮੈਂ ਉਹਨਾਂ ਤੋਂ ਅਮੀਰ ਹਾਂ? ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਹੈ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਕਿਹਦੇ ਕੋਲ ਹੋ ਜਾਂਦਾ? ਹੁਣ ਪੰਚਾਇਤ ਦੇ ਮੈਂਬਰ ਕੌਣ ਬਣਾਉਂਦਾ ਜੀ? ਲੋਕ। ਤੁਸੀਂ ਸਰਪੰਚ ਕੌਣ ਬਣਾਉਂਦਾ ਜੀ? ਲੋਕ। ਜ਼ਿਲ੍ਹਾ ਪ੍ਰੀਸ਼ਦ ਮੈਂਬਰ? ਲੋਕ। ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ? ਲੋਕ। ਐਮਐਲਏ ਕੌਣ ਬਣਾਉਂਦਾ? ਲੋਕ। ਮੰਤਰੀ ਕੌਣ ਬਣਾਉਂਦਾ? ਲੋਕ। ਮੁੱਖ ਮੰਤਰੀ ਕੌਣ ਬਣਾਉਂਦਾ? ਲੋਕ। ਪ੍ਰਧਾਨ ਮੰਤਰੀ ਕੌਣ ਬਣਾਉਂਦਾ? ਲੋਕ। ਜਦੋਂ ਤੁਸੀਂ ਸਾਡੇ ਨਾਲ ਹੋ, ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲ ਆਉਂਦਾ ਜੀ? ਇਹ ਪੈਸੇ ਨਾਲ ਥੋੜ੍ਹੀ ਚੀਜ਼ਾਂ ਨਾਪੇ ਜਾਂਦੀਆਂ, ਉਹਦੇ ਕੋਲ ਇੰਨੇ ਵੱਡੇ ਪੈਸੇ ਨੇ ਅਤੇ ਉਹਦਾ ਐਡਾ। ਸੋ ਇਸ ਕਰਕੇ ਇਹੋ ਜਿਹੇ ਕੰਮਾਂ ਲਈ ਮੈਂ ਹਮੇਸ਼ਾ ਹਾਜ਼ਰ ਰਹੂੰਗਾ, ਔਰ ਮੈਂ ਸਾਡੇ ਮੰਤਰੀ ਸਾਹਿਬ ਨੂੰ ਇਹ ਕਹੂੰਗਾ ਕਿ ਅੱਗੇ ਤੋਂ ਗੇੜੇ ਨਾ ਗਿਣਿਆ ਕਰੋ, ਕਿ ਪੰਜ ਗੇੜੇ ਲਾ ਕੇ ਮਹੀਨੇ 'ਚ ਫਿਰ ਨਹੀਂ ਮੈਂ ਵੀ ਗਿਣਨ ਲੱਗ ਜੂੰਗਾ, ਵੀ ਚਲ ਉੱਧਰ ਤਾਂ ਪੰਜ ਹੋ ਗਏ, ਕਦੇ ਹੋਰ ਚੱਲੀਏ। ਤੁਸੀਂ ਇਹ ਕਹੋ ਜੀ ਸਾਨੂੰ ਤਾਂ ਪਤਾ ਹੀ ਨਹੀਂ ਜਦੋਂ ਆਉਂਦੇ ਹਾਂ, ਹਜੇ ਤਾਂ ਗਿਣੇ ਹੀ ਨਹੀਂ ਕਦੇ। ਸੋ ਮੈਂ ਤਾਂ ਤੀਜੇ ਦਿਨ ਆ ਜਾ ਕਰੂੰਗਾ, ਇਹੋ ਜਿਹੀ ਪਵਿੱਤਰ ਧਰਤੀ ਹੈ, ਇੱਥੇ ਤਾਂ ਆ ਕੇ ਉਹੀ ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ। ਤੁਸੀਂ ਕੰਮ ਕਰਨ ਵਾਲੇ ਬਣੋ, ਜੋ ਮਰਜ਼ੀ ਜਿਵੇਂ ਕਹੋਗੇ ਉਵੇਂ ਹੋ ਸਕਦਾ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਤੰਦਰੁਸਤ ਰਹੋ, ਤਰੱਕੀਆਂ ਕਰੋ, ਮੇਰੀ ਇਹੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ।